ये फील्डगंज है, ये फील्डगंज वो गुरुद्वारा गुरुद्वारा दुकनवारन से जो अंदर वो सड़क आती है, ये कुचा नंबर 7 देख रहे हैं जो पीछे गली है, और मैं थोड़ा सा टर्न करता हूँ पीछे घूमूंगा, और ये कुचा नंबर 8 है, और इसके बीच में ये दुकान है भाई की, श्री बालाजी ट्रेडर। कई दिनों से मेरे को कह रहा था यार मेरी वीडियो बना दे, यार मेरी वीडियो बना दे, नियर आटा चक्की फील्डगंज, ये आटा चक्की भी साथ ही है। तो चैनल सब्सक्राइब कर दीजिए, हम आपको कुछ ना कुछ दिखाते रहते हैं। आज हम आपको दिखा रहे हैं जो बिंदी सुर्खी वाली दुकान है भैया, जहाँ पर जो लेडीज़ होती हैं उनको सुंदर बनाने का सामान यहीं से मिलता है। जो चैनल सब्सक्राइब कर दीजिए, बार बार कहता हूँ मैं वहाँ जाता हूँ जहाँ पर कोई नहीं जाता, और हमें कुछ लेना देना नहीं होता, सिर्फ आपको दिखाने के लिए। अभी कुछ दिन पहले मैंने ये सब सामान खरीदा गुड़ मंडी से, बड़ा महंगा लगा मेरे को, आज मेरे को पता चल जाएगा कितना कॉस्टली मैंने वो सामान खरीदा था। यही जो भेजे थे हमने वो कनाडा भेजा था, थोड़ा सा सामान खरीद कर वहाँ पर ये चीज़ें नहीं मिलती, क्योंकि हमने जहाँ से भेजा था तो वहाँ पर क्या क्या दाम लगे। जो नाले भी हैं भैया, तो ज़माना चला गया अब प्लास्टिक होता है, तो पहले नाले का चक्कर ही बड़ा रहता था, गोलगंड बच गई, लेकिन आजकल नहीं, आज तो प्लास्टिक होता है 300 से ऊपर। और जब बैंगल जी में इनके पास कई दिनों से ये मेरे को बुला रहा था यार मेरी वीडियो बना दे। देखो छोटा सा लड़का है, मेहनत कर रहा है, अकेला दुकान पर खड़ा है, कितनी मेहनत करते हैं। ये फील्डगंज भैया जहाँ पर ऐसी चीज़ें मिलती हैं, ये मेहंदी भी है जहाँ पर इनके पास। पंखा बंद कर दे, और देखिए ये केला यहाँ पर लड़का खड़ा है। नमस्कार, क्या हाल है तेरा? बहुत बहुत बढ़िया। क्या नाम है तेरा? शिवम नाम है ये मेरा। शिवम, ये शिवम तू केले काम करता है यहाँ पे? हाँ जी, हम यहाँ पे सस्ती ऐड में है, और दूसरी दुकान भी है वहाँ पे, हमारे पापा जी हैं और बड़े भाई हैं। अच्छा, वहाँ पे मनियारी का ज्वेलरी का सारा सामान मिल जाएगा आपको। अच्छा, तुमने ये अलग तेरे पापा ने तेरा अलग करवा दिया? अलग मेरे को पापा ने दिए, कहता है अपना काम तू अलग कर रहा है, तो ये सस्ती सस्ती आइटम दे दी ना, सस्ती आइटम। हाँ, की तू भूल चुक से किसी कोई थैले में डाल के ले जाए तो नुकसान ज्यादा ना हो। हाँ, अच्छा ये बता मेरे को क्या है ये, क्या चीज है ये? टोपस है। हाँ, ये आपको 5 रुपए पेयर पड़ेगा। 5 रुपए का पेयर का मतलब कैसे, यानी के एक जोड़ी? ये मतलब दिखा, एक एक करके दिखा मेरे को, एक जोड़ी कैसे? ये 5 रुपए आपको जोड़ी पड़ेगी। अच्छा, एक 5 रुपए की एक जोड़ी पड़ेगी। हाँ जी, 10 रुपए जोड़ी सेल है। अच्छा, 10 रुपए जोड़ी सेल है। ये कितने का पैकेट? कितने का? 180 रुपए का है। 180 रुपए का है जी। हाँ जी, इसमें डिजाइन भी बहुत आएंगे, मोती वाला आएगा, पर्ल्स, ये आएगा सिल्वर गोल्डन लुक में। हाँ, ये आएगा मेटल में। 5 रुपए का लेकर 10 जगह बेच सकते हैं हम लोग, आराम से बेच सकते हैं। अच्छा, 180 का पैकेट है टोटल है वो, एक पैकेट लेना पड़ेगा ना मेरे को तो? सारा स्टैंड ही आएगा सारा। अच्छा अच्छा, ये तो मेरे को दिखाया तूने, ये भी तो बच्चे लगाते हैं, लड़की छोटी लगाती हैं। ये कितने का? मैंने पिछले दिन गुड़ मंडी से खरीदा यार, मैंने यार सही सही दाम लगा लेना, अगर मेरे को उसने लूटा होगा ना तो पता लग जाएगा। अच्छा, अब ये 120 रुपए की लड़ी है, 12 रुपए पैकेट पड़ेगा। 12 रुपए का? हाँ जी, ये बढ़िया क्वालिटी का है, इसमें सस्ती क्वालिटी का भी मिल जाएगा। वो ग्राहक आए बाहर देख ले भैया, क्या पूछ रहे? ग्राहक भी आ जाते हैं साथ। चलो अभी काके और दिखा, मैं थोड़ा सामान रबड़ा भी दिखा।
दुल्हन का जो समान भी है जहाँ पे है मेला आना छपार दा मेला भी आ रहा राजा साहिब दा मेला अपना वादू मेले है फतेहगढ़ साहिब दा मेला है लाटू जो सिर ते लगाना होर दिखा दे क्लिप जो बड़िया होंगे वधिया क्लिपां लाटू दयालू हो गया मैं आ गया तेरे को 10 रुपए जोड़ी पेगी तानू 20 रुपए जोड़ी विकदी है इनू पैकिंग करके एदे साइज लिख देना 2-8 20 रुपए जोड़ी विकदी है आराम नाल हां जी जे तुहाडी दुकान है 8 चूड़ियां 120 रुपए दियां 100 रुपए दियां विकदियां हैगियां वाह जी वाह तो भाई एक डिजाइन वादू मिल जुगे एक स्टार्टिंग रेट हैगा स्टार्टिंग रेट है तो आगे के मैं का मिलता रहूंगा थानू वधिया तो जिन्ना वधिया सोन लगया होएगा उना वधिया रेट हो जाएगा ए आएगा इस तो बाद ₹45 गोदाम लाके जावांगा इत्थे नकली बाल भी रखे नकली बाल भी मिलूगा हाईलाइट ए वैरायटी दा
कट हैगी है, ये वैरायटी बहुत चलदी हैगी है। तुसी मार्केट च हाईलाइट करान जाओगे 3000 रुपए दी हाईलाइट हैगी अज्ज दे टाइम। अच्छा अच्छा 3000 दी हाईलाइट हैगी, तानू ये सिर्फ 180 रुपए दा 180 रुपए जा फिट कर लो सर ते। पोनी टाइप दा हैगा ये, पोनी ते लगना नाल हैगा। हां हां ए नाले पीछे मेंटेनेंस दीती है, केदा काम संभाल हैगी, कर ली भी कर सकदे हो 180 दे डिग्री दी। ये किदा फिर ले लियो यार, यानी तुसी आप ही लगा सकदे है कि ओ ਕਹਿੰਦਾ ਉਹ ਤਾਂ 3000 ਰੁਪਏ ਲੱਗਦੇ ਨੇ ਆ 150 ਰੁਪਏ ਦੇ ਬਾਲ ਲੈ ਜਾ ਕੇ ਨਾ ਬੀਬੀਆਂ 180 ਰੁਪਏ ਦੀਆਂ ਲੈ ਜਾ ਕੇ ਬੀਬੀਆਂ, ਯਾਨੀ ਕਿ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਚੇਂਜ ਕਰ ਲੈਣ। ਇੱਦਾਂ ਦੇ ਸੂਈਆਂ ਮਿਲ ਜੂਗੀਆਂ ਆ 10 ਰੁਪਏ ਜੋੜੀ ਪੈਗੀ, 10 ਰੁਪਏ ਜੋੜੀ, ਹਾਂਜੀ 20 ਰੁਪਏ ਜੋੜੀ ਵਿਕਦੀ ਹੈ, ਮੇਰੇ ਵਾਲੇ 20-20 ਦੀ ਜੋੜੀ ਸੇਲ ਕਰ ਦਿੰਦੇ। ਬੱਲੇ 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 ਵੀ ਤੇਰੇ ਕੋਲ ਤਾਂ ਬੜਾ ਮਾਲ ਹੈ ਉਸਤਾਦ ਤੇਰਾ, ਨਾ ਕੀ ਦੱਸਿਆ ਤੂੰ ਆਪਣਾ? ਸ਼ਿਵਮ। ਸ਼ਿਵਮ ਦੇਖੇ, ਸ਼ਿਵਮ ਦੀ ਜਿਹੜੀ ਦੁਕਾਨ ਆ, ਬਾਕੀ ਦੇਖੋ ਆ ਆਪਣੇ ਟੂਥ ਬਰਸ਼ ਵੀ ਰੱਖਿਆ ਕਿੰਨੇ ਕਿੰਨੇ ਦੇ ਆ। ਇਹ ਤੁਹਾਨੂੰ 7 ਰੁਪਏ ਪੀਸ ਪਏ, ਬੱਚੇ ਵਾਲਾ ਹੈਗਾ ਸਪੈਸ਼ਲ, 30 ਰੁਪਏ ਮਾਰਟ ਵੀ ਲੱਗੀ, 20 ਰੁਪਏ ਵਿਕਦਾ ਹੈਗਾ। ਅੱਛਾ ਆ ਗਿਆ, ਇਹ ਕਪੂਰ ਦੀ ਗੋਲੀ ਹੈਗੀ ਭਾਈ, ਇਹ ਮਸ਼ੀਨ ਵਾਲਾ ਤੇਲ ਹੈਗਾ। ਕਪੂਰ ਦੀ ਗੋਲੀ ਕਿੰਨੇ ਦੀ ਆ ਅਸੀਂ ਸਾਨੂੰ? ਕਪੂਰ ਦੀ ਗੋਲੀ 2 ਰੁਪਏ ਪੈਗੀ, ਪਿੱਛੇ 6 ਰੁਪਏ ਐਮਆਰਪੀ ਹੈਗੀ। ਨਹੀਂ ਇਹ ਅਸਲੀ ਹੈ ਕਿ ਨਕਲੀ ਹੈ? ਜਲਦਾ ਨਹੀਂ, ਕਈ ਵਾਰ ਉਹ ਵੀ ਹੁੰਦਾ, ਸਾਨੂੰ ਅਸਲੀ ਉਹ ਟਾਈਮ ਲੱਗਦਾ ਜਲਣ ਨੂੰ। ਅੱਛਾ ਤੂੰ ਅਸਲੀ ਰੱਖਦੇ ਹੋ? ਮੈਨੂੰ ਇਹ ਵਾਲੀ ਹੈਗੀ ਗੋਰੀ ਦੀ, ਇਹ ਵੇਦ ਵਾਲੀ ਥੋੜਾ ਟਾਈਮ ਲੱਗਦਾ, ਗੋਰੀ ਵਾਲੀ ਮਿੰਟ ਚ ਜਾਂਦੀ ਹੈ। ਕਿੰਨੇ ਦੀ ਗੋਰੀ ਵਾਲੀ? ਇਹ ਗੋਰੀ ਵਾਲੀ 2.5 ਰੁਪਏ ਪੈਗੀ, 2.5 ਰੁਪਏ ਦੀ ਪਊਗੀ। ਇਹ ਵੇਦ ਵਾਲੀ 2 ਰੁਪਏ ਪੈਗੀ। ਅੱਛਾ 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 ਚਲੋ, ਇੱਕ ਆਏਗੀ ਪਿੰਕ ਲਿਪਸ। ਹਾਂ ਇਹ ਮੇਲੇ ਵਾਲੇ 20 ਰੁਪਏ ਦਾ ਪੱਤਾ ਵਿਕਦੇ ਹੈਗੇ ਆ, ਮੇਲੇ ਦੀ ਛੱਡੋ, ਤੁਹਾਨੂੰ ਇਹ 15 ਰੁਪਏ ਪੱਤਾ ਪਏਗਾ, ਪਿੱਛੇ 99 ਰੁਪਏ ਐਮਆਰਪੀ ਹੈ। ਅੱਛਾ 15 ਰੁਪਏ ਦੇ 90 ਰੁਪਏ ਚ ਵਿਕੂਗੀ? ਹਾਂ ਤੁਸੀਂ 50 ਰੁਪਏ ਵੀ ਪੱਤਾ ਵੇਚ ਦੇ ਸਕਦੇ। ਅੱਛਾ ਅੱਛਾ, ਰੁਪਏ ਵਾਲੀ ਚੀਜ਼ ਜਿਹੜੀ ਆ, 1 ਰੁਪਏ ਵਾਲੀ ਚੀਜ਼ ਦਿਖਾ, 1 ਰੁਪਏ ਵਾਲੇ ਬੜੇ ਕਹਿੰਦੇ ਨੇ 1 ਰੁਪਏ ਵਾਲਾ ਲੈ ਜਾ ਤੂੰ। ਹਾਂ ਆ ਰਬੜਾਂ ਦਾ ਪੱਤਾ ਪੁੱਤਾ ਦਿਖਾ, ਜਿਹੜੀ 1 ਰੁਪਏ ਦਾ ਲੋ, 50 ਪੈਸੇ ਵਾਲੇ ਦਿਖਾ। ਆ ਕਿੰਨੇ ਦਾ ਪੱਤਾ? ਇਹ ਵਾਲਾ ਆਏਗਾ 2.5 ਰੁਪਏ ਪੱਤਾ ਪਏਗਾ, 25 ਰੁਪਏ ਦਾ ਪੱਤਾ। ਆ ਕਿੰਨੇ ਦੀ ਕੱਲੀ? ਇਹ 3 ਰੁਪਏ ਪਏਗਾ, 3 ਰੁਪਏ ਦਾ। ਹਾਂਜੀ ਇਹ 10 ਰੁਪਏ ਸੇਲ ਹੈ, ਜਾਪਾਨੀ ਰਬੜ ਹੈਗੀ ਇਹ। ਆ ਪਲੱਕਰ ਕਿੰਨੇ ਦਾ? ਇਹ 5 ਰੁਪਏ ਪੀਸ ਪਏਗਾ, 60 ਰੁਪਏ ਪੱਤਾ ਹੈਗਾ, 20 ਰੁਪਏ ਸੇਲ ਹੈ ਇਹਦੀ। 20 ਰੁਪਏ 5 ਤੋਂ 20 ਹੈ, ਬੱਲੇ ਬੱਲੇ ਬਈ, ਬੱਲੇ ਬੱਲੇ ਹੈ। ਤੇ ਯਾਨੀ ਕਿ ਇੱਦਾਂ ਦੇ ਪੈਨ ਮਿਲ ਜੂਗਾ ਸਾਡੇ ਕੋਲ, ਮੇਲੇ ਵਾਲੀ ਆਈਟਮ ਹੈਗੀ, 15 ਰੁਪਏ ਪੀਸ ਪਏਗਾ, 20-20 ਰੁਪਏ ਸੇਲ ਲੱਗਦੀ ਮੇਲਿਆਂ 'ਚ। ਹਾਂ ਵੀ ਹਾਂ, ਮਰਜ਼ੀ ਲੈ ਲਓ, ਆ ਬਹੁਤ ਚੱਲਿਆ ਟ੍ਰੈਂਡ ਇਹਦਾ। ਹਾਂ ਚੱਕੂ ਵਾਲਾ ਆਏਗਾ, ਇਹ ਮਿਕਸ ਕਰਕੇ ਵੀ ਦੇ ਦਾਂਗਾ, ਇਹਦੇ ਡਿਜ਼ਾਈਨ ਬਹੁਤ ਹੈਗੇ ਆ। ਇੱਕ ਆਏਗਾ ਸਪਾਰਕਲ ਪੈਨ, ਓ ਵੈਰੀ ਗੁੱਡ, ਸਪਾਰਕਲ ਪੈਨ ਹੈਗਾ, ਇੱਦਾਂ ਦੇ ਪੈਨ ਆਣਗੇ। ਇਹ ਬੱਚਿਆਂ ਦੀ ਖੇਡਣ ਵਾਲੀ ਪੈਨ ਹੈਗੀ ਹੈ, ਇਹ ਕਲਰ ਪੇਂਟ ਕਲਰ ਆਣਗੇ, ਇਹ ਇੱਦਾਂ ਦੇ ਪੈਨ ਆਣਗੇ, ਇਹ ਰੇਜ਼ਰ ਆਏਗੀ ਆਪਣੇ ਕੋਲ, ਇੱਦਾਂ ਦਾ ਸ਼ੋਪਨਰ ਮਿਲ ਜਾਏਗਾ, ਇਹ ਜੁੱਤੀ ਵਾਲਾ ਸ਼ੋਪਨਰ ਆਏਗਾ। ਲੈ ਵੀ ਸ਼ਿਵਮ ਤੂੰ ਤਾਂ ਬੱਲੇ ਬੱਲੇ ਕਰਦੀ ਆ, ਚੀਜ਼ਾਂ ਦਿਖਾਤੀ ਆ। ਹਾਂ ਨੇਲ ਕਟਰ ਵੀ ਦੱਸਤਾ ਤੂੰ ਹੈ, ਬੱਚਿਆਂ ਦੀ ਇਹ ਮਾਲਾ ਮਿਲ ਜੇਗੀ, ਕਰੀਮਾਂ ਵੀ ਮਿਲ ਜੂਗਾ, ਮੁਲਤਾਨੀ ਵੀ ਮਿਲ ਜੂਗੀ। ਫਿਰ ਇੱਕ ਦਿਨ ਫੇਰ ਆਵਾਂਗੇ ਤੇਰੇ ਕੋਲ, ਕਿਸੇ ਦਿਨ ਫੇਰ ਆਵਾਂਗੇ, ਹੈ ਇੱਕ ਵਾਰ ਨਹੀਂ ਗੱਲ ਬਣਦੀ ਹੈ। ਲਾਈਟਾਂ ਵਾਲੇ ਬੱਚੇ ਵਾਲੀ ਆਈਟਮ ਆਉਗੀ, ਸਾਡੇ 12 ਰੁਪਏ ਪੀਸ ਪਏਗਾ, 20 ਰੁਪਏ ਮੇਲੇ 'ਚ ਵਿਕਦੀ ਹੈਗੀ ਹੈ। ਅੱਛਾ ਅੱਛਾ, 20 ਰੁਪਏ 'ਚ ਵਿਕਦੀ ਹੈ, ਯਾਨੀ ਕਿ ਦੋ ਵਾਲੀ ਜੇ ਜਾਂ ਟ੍ਰਿਪਲ ਵੀ ਤੁਹਾਨੂੰ ਫਾਇਦਾ ਹੋ ਸਕਦਾ ਹੈਗਾ ਵਾ। ਵੈਰੀ ਗੁੱਡ, ਬਹੁਤ ਅੱਛਾ। ਲਾਈਨਰ, ਮਸਕਾਰਾ, ਕਲਰਫੁਲ ਲਾਈਨਰ, ਬਿੰਦੀਆਂ, ਨੇਲ ਪੋਲੀ, ਲਿਪਸਟਿਕ, ਸਾਰੀ ਆਈਟਮਾਂ, ਕੋਸਮੈਟਿਕ, ਹੈਵੀ ਰੇਟਾਂ ਲਈ, ਬਲੀਚਾਂ ਬਲੀਚਾਂ, ਅਰੋਮਾ ਕਿੱਟ, ਫੇਸ਼ੀਅਲ ਕਿੱਟ, ਚਾਰਕੋਲ ਫੇਸ ਮਾਸਕ, ਜਿੰਨੀ ਵੀ ਆਈਟਮ ਹੈ ਕੋਸਮੈਟਿਕ, ਸਾਰੀ ਆਈਟਮਾਂ ਮਿਲ ਜੂਗੀਆਂ। ਜੁਐਲਰੀ 'ਚ ਗਲੇ ਦੇ ਸੈੱਟ, ਕੰਨਾਂ ਦੀ ਬਾਲੀਆਂ, ਜੁਮਕੇ, ਹੱਥਾਂ ਦੀਆਂ ਚੂੜੀਆਂ, ਦੇਵੀ ਵਾਲੀ ਚੂੜੀ ਵੀ ਮਿਲ ਜਾਏਗੀ ਸਾਡੇ ਕੋਲ, ਮੱਥੇ ਦਾ ਟਿੱਕਾ, ਪੈਰ ਦੀ ਪਾਇਲ, ਬਿਛੀਆ ਪਾਇਲ, ਸਭ ਕੁਝ ਮਿਲ ਜਾਏਗਾ ਆਪਣੇ ਕੋਲ। ਯਾਨੀ ਕਿ ਜਿਹਨੇ ਘਰ ਜਿਹੜੇ ਦੁਕਾਨਾਂ ਹੁੰਦੀਆਂ ਗਲੀ ਮੁਹੱਲੇ 'ਚ, ਉਹ ਵੀ ਤੁਹਾਡੇ ਕੋਲ ਜਾ ਸਕਦੇ ਨੇ, ਔਰ ਜਿੰਨੇ ਮਨਿਆਰੀ ਦੁਕਾਨਾਂ ਹੁੰਦੀਆਂ ਨੇ ਉਹ ਸਾਰੇ ਲਿਜਾ ਸਕਦੇ ਤੁਹਾਡੇ ਕੋਲ। ਇੱਕ ਗੱਲ ਧਿਆਨ ਰੱਖਿਓ, ਸਿਰਫ ਵੇਚਣ ਵਾਲੇ ਆਵੇ, ਘਰ ਦੇ ਵਾਸਤੇ ਲੈਣ ਨਾ ਆਵੇ, ਜੇ ਤੁਸੀਂ ਘਰ ਵਾਸਤੇ ਲੈਣਾ 2-3 ਹਜ਼ਾਰ ਦਾ ਸਮਾਨ ਲੈਣਾ ਤਾਂ ਹੀ ਆਵੇ। ਅੱਛਾ, ਇਹ ਵੀ ਤੇਰੀ ਕੰਡੀਸ਼ਨ ਹੈ ਕਿ 2-3 ਹਜ਼ਾਰ ਤੋਂ ਘੱਟ ਨਾ ਲੈ ਕੇ ਜਾਵੇ, ਦਿਮਾਗ ਖਾਂਦੇ ਆ ਲੋਕਾਂ ਦਾ। ਜੇ ਤੁਸੀਂ ਸੈੱਟ ਪੂਰਾ ਲੈ ਕੇ ਜਾਵੇ, ਸੈੱਟ ਵੀ ਦਿਖਾ ਦੇ ਕਿੱਦਾਂ ਵੀ ਜਾਣਾ, ਪੂਰਾ ਪੂਰਾ ਸੈੱਟ ਜਿੱਦਾਂ ਦਿਖਾਣਾ ਹੈ। ਅੱਜ ਦਾ ਪੂਰਾ ਸੈੱਟ ਆ ਪਿਆ ਕਿ ਦਿਖਾ ਦੇ, ਅੱਜ ਦਾ ਪੂਰਾ ਸੈੱਟ, ਪੂਰਾ ਸੈੱਟ ਹੀ ਲੈਣਾ ਕੋਈ ਤੁਹਾਨੂੰ। ਹਾਂ ਪੂਰੀ ਲੜੀ, ਚਾਚਾ ਨੂੰ ਦੇ ਦਿਓ, ਤਾਇਆ ਨੂੰ ਦੇ ਦਿਓ, ਮਾਮੇ ਨੂੰ ਦੇ ਦਿਓ, ਮਾਸੜ ਨੂੰ ਦੇ ਦਿਓ, ਹਾਂ ਸਾਰਾ ਸੈੱਟ ਹੀ ਲੈਣਾ ਕੋਈ ਤੁਹਾਨੂੰ। ਬਾਹਾਂ 'ਚ ਲੱਗਦੀ ਹੈ ਐਡਮ, ਐਡਾ ਹਾਂ ਕਹਿੰਦੇ ਖੁੱਲ ਕੇ ਨਹੀਂ ਦੇਣਾ ਹੈਗਾ, ਬਾਹਾਂ 'ਚ ਲੱਗਦੀ ਹੈ ਐਡਮ। ਹਾਂ ਬਾਲਾਂ 'ਚ ਲੱਗਣ ਵਾਲੀ ਆ, ਬਾਲਾਂ 'ਚ ਲੱਗਣ ਵਾਲੀ ਆਈਟਮ, ਇਹ ਵੀ 20 ਰੁਪਏ ਸੇਲ 'ਚ ਹੈਗਾ। ਹਾਂ ਹਾਂ, ਤੇ ਪੈਣਾ ਕਿੰਨੇ ਦਾ ਇਹ? ਤੇਰੇ ਤੋਂ ਬੜਾ ਆ ਚਾਨੀ ਕਿੰਨੇ ਦੀ? ਹਾਂ 120 ਰੁਪਏ ਦੇਣ, 10 ਰੁਪਏ ਪੀਸ ਪਏਗਾ, 20 ਰੁਪਏ ਵਿਕਦੀ ਹੈਗੀ, 10 ਰੁਪਏ ਪੈਣਾ ਤੇ 20 ਰੁਪਏ ਵਿਕਦੀ ਹੈਗੀ। ਇੱਥੇ ਹੋਰ ਵਧੀਆ ਲੈਣੀ ਹੈ ਉਹ ਵੀ ਮਿਲ ਜਾਏਗੀ, ਪਲੇਨ ਸਚਿਨ ਚੈਨ ਵੀ ਮਿਲ ਜਾਏਗੀ। ਆ ਟਾਈਆਂ ਰੱਖੀਆਂ ਹੋਈਆਂ ਕੀ ਇਹ? ਇਹ ਹੇਅਰ ਬੈਂਡ ਹੈਗਾ ਭਾਈ, ਅੱਜ ਕੱਲ੍ਹ ਨਿਊ ਚੱਲਿਆ ਹੈਗਾ। ਅੱਛਾ ਅੱਛਾ, ਇਹ ਕਿੰਨੇ ਦਾ ਇੱਕ? ਇਹ 120 ਰੁਪਏ ਦੇਣ, 10 ਰੁਪਏ ਪੀਸ ਪਏਗਾ, 10 ਰੁਪਏ ਪੀਸ ਪਊਗਾ। ਕੋਈ ਬੜੀ ਪਸੀਨੇ ਪਸੀਨੇ ਹੋ ਗਿਆ ਵੀ ਤੂੰ ਵੀ ਸਿਵਮ। ਚਲੋ ਦੇਖੀਏ, ਮੈਂ ਅਭੀ ਆਪਕੋ ਦਿਖਾਇਆ, ਇਨਕਾ ਨੰਬਰ ਨੀਚੇ ਦਿਆ ਹੋਇਆ, ਸਾਥ ਹੀ ਸਾਥ ਹੈ, ਆਪ ਇਨਸੇ ਬਾਤਚੀਤ ਕਰ ਲੀਜੀਏ, ਫਿਰ ਕਭੀ ਚਲਦੇ ਚਲਦੇ ਫਿਰ ਦੁਬਾਰਾ ਆਏਂਗੇ। ਐਟ ਮੇ ਬਹੁਤ ਹੈ ਇਸਕੇ ਪਾਸ, ਉਹ ਜੋ ਕਰਵਾ ਚੌਥ ਲਈ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਏਗੀ, ਤੁਸੀਂ ਇੱਕ ਵਾਰੀ ਆਓ ਤੇ ਜੋ ਮੰਗੋਗੇ ਉਹ ਦਵਾਂਗੇ ਤੁਹਾਨੂੰ। ਹੋਲ ਸੇਲ ਆ ਜਾਣਾ, ਕੋਈ ਹੋਲ ਸੇਲ ਆ, ਕਿਤੇ ਤੁਹਾਡੇ ਪਿੰਡ 'ਚ ਦੁਕਾਨ ਆ ਨਾ, ਇੱਥੋਂ ਲੁੱਟ ਕੇ ਲੈ ਜਾਣੂ ਸਿਵਮ ਨੂੰ, ਕਹਿੰਦਾ ਮੈਂ ਤਾਂ ਵੀ ਕਹਿੰਦਾ ਇਕੱਠਾ ਹੀ ਮਾਲ ਵੇਚਦਾ ਵਾਂ। ਚੱਲ ਸਿਵਮ ਧੰਨਵਾਦ ਤੇਰਾ, ਹੋਰ ਵੀ ਦੁਕਾਨ ਲੱਗਾ, ਟੁੱਟਾ ਹੋਇਆ ਲੋਕੇਟ ਆਏਗਾ, ਇਹ ਵੀ
चल हाँ चला दे पक्का फिर चल धन्यवाद फिर मैं फिर दिखावा ज्वेलरी दी आइटम दी वीडियो भी वक्त पा के दवांगा कोई गल फिर बना लेंगे तेरी हुण ठीक है चल वधिया।